हमेशा पीस ਨੂੰ ਪਹਿਲਾਂ ਬਲਰ ਬਣਾਓ, ठीक है, जिद्दां भी ਆਪਾਂ ਇਲੂजन ਦੇ ਵਿੱਚ ਆਪਾਂ ਰਫਲੀ ਆਪਾਂ ਚੀਜ਼ਾਂ ਕਰ ਲੈਂਦੇ ਆਗੇ, ਉਹਨੂੰ ਫਿਰ ਉਹ 'ਚ ਸ਼ਾਰਪਨੈਸ ਐਡ ਕਰਦੇ ਜਾਓ 1 ਬਾਏ 1 ਜਦ ਤੁਸੀਂ ਕਲਰਡ ਪੀਸ ਕਰਨਾਗਾ ਕੀਤੀ ਹੈਗੀ ਤਾਂ ਜਸਟ ਲਾਈਕ ਮੈਂ ਲਾਈਨਾਂ ਚੱਕ ਦੇਣਾ। ਹੁਣ ਇਹਦੀ ਗੱਲ ਕਰ ਲੈਂਦੇ ਆਪਾਂ ਇਹਨੂੰ, ਚਲੋ ਬਲੈਕ ਐਂਡ ਗ੍ਰੇ 'ਚ ਕਰਨਾ ਹੋਵੇ, ਠੀਕ ਹੈ। ਆ ਇੱਕ ਪੀਸ ਆ ਤੁਹਾਡੇ ਕੋਲ। ਸਭ ਤੋਂ ਪਹਿਲਾਂ ਅਸੀਂ ਇਹਨੂੰ ਕੀ ਚੀਜ਼ ਨੋਟ ਕਰਾਂਗੇ, ਲਾਈਟਿੰਗ, ਸ਼ੈਡੋ, ਡਾਰਕਨੈਸ। 3 ਚੀਜ਼ਾਂ ਹੁੰਦੀਆਂ ਨੇ ਹਮੇਸ਼ਾ ਹੀ ਹਰ ਪੀਸ ਦੇ ਵਿੱਚ, ਹੈ ਨਾ। ਇਹ ਤੁਸੀਂ ਕਿਸੇ ਬਲੈਕ ਸਕਿਨ 'ਤੇ ਕੰਮ ਕਰ ਰਹੇ ਹੋਗੇ ਦੈਨ ਫਿਰ ਤੁਸੀਂ ਕੀ ਕਰੋਗੇ, ਲਾਈਟਨਿੰਗ ਵਧਾ ਦੋਗੇ, ਕੰਟਰਾਸਟ ਵਧਾ ਦੋਗੇ, ਇਹਦੇ ਨਾਲ ਨੈਗੇਟਿਵ ਸਪੇਸ ਵੱਧ ਗਈ ਹੈਗੀ ਐਂਡ ਤੁਹਾਡੇ ਮਿਡ ਟੋਨਸ ਨੇ ਜਿਹੜੇ ਉਹ ਵੀ ਥੋੜ੍ਹੀਆਂ ਡਾਰਕ ਹੋ ਗਈਆਂ ਨੇਗੀਆਂ ਅਤੇ ਡਾਰਕ ਵਾਲਾ ਪੋਰਸ਼ਨ ਦਾ ਡਾਰਕ ਹੈਗਾ ਹੀ ਹੈਗਾ, ਤਾਂ ਹੀਲ ਹੋ ਕੇ ਸੋਹਣਾ ਆਊਗਾ, ਹੈ ਨਾ। ਤਾਂ ਹੁਣ ਇਹਦੇ 'ਚ ਤੁਸੀਂ ਕੀ ਚੀਜ਼ ਨੋਟ ਕਰੋਗੇ, ਸਭ ਤੋਂ ਪਹਿਲਾਂ ਲਾਈਟਿੰਗ, ਦੈਨ ਸ਼ੈਡੋ, ਠੀਕ ਹੈ, ਫਿਰ ਕੰਟਰਾਸਟ। ਕੰਟਰਾਸਟ ਮਤਲਬ ਆ ਚੀਜ਼ ਜੋ ਕਿੰਨਾ ਕੁ ਆਪਾਂ ਨੂੰ ਉਹ ਕਰਿਆਗਾ ਵੀ ਉਸਨੂੰ। ਹੁਣ ਜੇ ਤੁਸੀਂ ਇਹਦੇ 'ਚ ਸ਼ੇਡਿੰਗ ਦਾ ਕੰਮ ਵਧਾਉਣਾ ਗਾ ਘਟਾਉਣਾ ਗਾ ਉਹ ਤੁਹਾਡੇ ਹੱਥ ਹੈ ਵੀ ਤੁਸੀਂ ਕਿੰਨੀ ਇੱਕ ਡਿਟੇਲਸ ਉਹ 'ਚ ਐਡ ਕਰਨੀਆਂ ਚਾਹੁੰਦੇ ਹੋ।